भाई साहब भाई गुरदेव सिंह अपने रवीरो ते जिन्होंने हमला किया भाई अजीत सिंह भाई तन्ना सिंह भाई दरविंदर सिंह गुरदेव सिंह सतीए वाला ते अपने डेरा बाबा नानक तो सिंह सी रणजीत सिंह राणा ते होर कई सिंह वो इन्हां दिनां च इत्थे फिरोजपुर च रह के ही सेवा कर रहे सन ते उन्हां दी सेवा बड़ी सख्त सी खेतों में पिंडां च रहिंदे सी ते पैदल ही जांदे सी उन्हां दिनां च कोई हथियार भी साडे कोल कोई बहुते वधिया नहीं सी आए सी एक अद्धी एस एल आर सी कुछ 303 सी ते एक स्टेन सी इहो जिहा ही असला सी पर उन्हां दा जीवन दा रहण दा जो ढंग सी जो उन्हां दा नाम सिमरन दा जो कमाई जो बहुत ही एक आदर्श जो जीवन ज्यो रहे सी खालसे वाला वो बा कमाल सी। रात इत्थे मीटिंग हुई होर भी सिंह आ गए ते अगले दिन असी चले गए। असी आए इस करके सी कि असी इन्हां नूं इत्थों भाई गुरदेव सिंह होणां नूं ते भाई दलविंदर सिंह होणां नूं इन्हां नूं लैण आए सी कि तुसीं हुण इन्ने चिर तो साडे नाल वादा कीता आ आउण दा कि तुसीं आए नहीं सानूं लैण ही आउणा पिया ते असी उन्हां नूं लै के चंडीगढ़ चले गए। चंडीगढ़ अगे चरणजीत सिंह होणां दा प्रबंध सी पूरा कोठी लई सी गुरु महाराज का प्रकाश सी उत्थे सिंह सी हरजिंदर सिंह जिंदे होनी जनरल लाव सिंह होर सारे सिंह ते फिर उत्थे साडे कोल रहे कोई महीना उत्थे फिर बाणी का प्रवाह नाम सिमरन का इतिहास का ते एक उच्ची सुरत च वो दिन कुछ मैं भी कुछ दिन रहा वो विचरे। मेरा गल कहण दा मतलब यह है कि इस तरह अमृतसर च भाई कंवरजीत सिंह हुणी दुआबे च भाई गुरदीप सिंह दीपा हुणी गुरदेव सिंह देबू हुणी ते मालवे च होर सिंह सारे सिंह इन्हां नूं भाई गुरदेव सिंह हुणां नूं भाई दलविंदर सिंह हुणां नूं उड़ीकदे रहिंदे सी। बारियां बजियां हुंदियां सी कि इन्हां नूं असीं लै के जाणा है साडे कोल रखणा है पर इन्हां दी गल हुंदी सी कि जिथे चले जांदे सी उत्थे ही रह जांदे सी उत्थों दी संगत जां उस इलाके दे ठहरां वाले उन्हां नूं आउण ही नहीं सी दिंदे ते इन्हां नूं सदा लै के ही आउणा पैंदा सी कुछ धक्का भी करना पैंदा सी। उदण भी असीं इसे तरह इन्हां नूं लै के गए चंडीगढ़। असीं क्यों लै के जांदे सी इन्हां नूं जिहड़े कारवाइयां वाले खाड़कू कारवाइयां वाले जां ऑपरेशन वाले बहुत सिंह सी बड़े नाम वाले वो गल अलहदा आ इन्हों का की महत्व सी इन्हों की अहमियत यह सी कि एक साड़ी ज्योंदी जागती जाने कि साड़ी इहोजिया शख्सियत इहोजिया इखलाक सी जो असल खालसे वाले जिहड़े साडे आसरा सी उस वक्त जिन्होंने समा बन्नया सी ਇਹ ਨਹੀਂ ਸੀ ਕਿ ਇਹ ਬਹੁਤ ਵੱਡੇ ਕੋਈ ਐਕਸ਼ਨ ਕਰਦੇ ਐਕਸ਼ਨਾਂ 'ਚੋਂ ਕਦੀ ਇਹਨਾਂ ਨੇ ਨਾਂ ਨਹੀਂ ਸੀ ਕੀਤਾ ਜਦੋਂ ਸਦਾ ਐਕਸ਼ਨ ਦੇ ਅੱਗੇ ਚਲੇ ਜਾਣਾ ਪਰ ਇਹਨਾਂ ਦੀ ਅਸਲ ਜੋ ਮਹੱਤਵ ਸੀ ਜੋ ਅਸਲ ਤੱਤ ਸੀ ਉਹ ਸੀ ਕਿ ਗੁਰੂ ਦੀ ਬਖਸ਼ਿਸ਼ ਸੀ ਇਹਨਾਂ 'ਤੇ ਵੀ ਭਾਈ ਦਲਵਿੰਦਰ ਸਿੰਘ ਹੋਣਾਂ 'ਤੇ ਵੀ ਅਤੇ ਇਹਨਾਂ ਦਾ ਨਾਮ ਦਾ ਰੰਗ ਦੀ ਬਖਸ਼ਿਸ਼ ਸੀ ਇਹ ਅਸਲ ਖਾਲਸੇ ਸੀ ਜੋ ਪੁਰਾਤਨ ਸਮਿਆਂ 'ਚ ਆਪਾਂ ਗੱਲਾਂ ਕਰਦੇ ਹਾਂ ਅਕਾਲੀਆਂ ਦੀ ਜੋ ਅਸਲ ਅਕਾਲੀ ਹੁੰਦੇ ਸੀ ਪੰਥ ਬੁਲਾਲੇ ਗੁਰੂ ਨੂੰ ਪ੍ਰਣਾਏ ਜਿਨ੍ਹਾਂ ਨੇ ਸਦਾ ਸੰਘਰਸ਼ ਕਰਨਾ ਜਾਂ ਸ਼ਹਾਦਤ ਕਰਨੀ ਕੁਛ ਵੀ ਇਸ ਦੁਨੀਆ ਦਾ ਨਹੀਂ ਲੈਣਾ ਉਹ ਇਸ ਦੁਨੀਆ 'ਤੇ ਕਿਸੇ ਵੀ ਸਮੇਂ 'ਚ ਇੱਕ ਨੁਮਾਇੰਦੇ ਵਜੋਂ ਆਉਂਦੇ ਸ਼ਹਾਦਤ ਲਈ ਆਉਂਦੇ ਆ ਗਵਾਹੀ ਭਰਨ ਕਿ ਖਾਲਸੇ ਦੇ ਇਹ ਕਿਰਦਾਰ ਹੁੰਦੇ ਆ ਇਹ ਸਾਡੇ ਉਹਨਾਂ ਸਮਿਆਂ 'ਚ ਭਾਈ ਗੁਰਦੇਵ ਸਿੰਘ ਹੁਣੀ ਭਾਈ ਦਲਵਿੰਦਰ ਸਿੰਘ ਹੁਣੀ ਹੋਰ ਬਹੁਤ ਸਿੰਘ ਇਹੋ ਜਿਹੇ ਸੀ ਅਤੇ ਭਾਈ ਗੁਰਦੇਵ ਸਿੰਘ ਹੁਣੀ ਉਹਨਾਂ 'ਚੋਂ ਸਭ ਤੋਂ ਅਹਿਮ ਅਤੇ ਸ਼੍ਰੋਮਣੀ ਸੀ ਇਸੇ ਕਰਕੇ ਉਹਨਾਂ ਨੂੰ ਪੰਥਕ ਕਮੇਟੀ ਜੋ ਬਣੀ ਆ ਉਹਦੇ ਵਿੱਚ ਸ਼ਮੂਲੀਅਤ ਕੀਤੀ ਗਈ ਉਹਨਾਂ 'ਤੇ ਗੁਰੂ ਦੀ ਬਖਸ਼ਿਸ਼ ਸੀ ਉਹਨਾਂ ਨੇ ਸਾਥ ਮਾਣਿਆ ਸੀ ਸੰਤ ਜਰਨੈਲ ਸਿੰਘ ਹੁਣਾਂ ਦਾ ਸੰਤ ਕਰਤਾਰ ਸਿੰਘ ਹੁਣਾਂ ਦਾ ਅਤੇ ਟਕਸਾਲ ਦੇ ਸਾਰੇ ਚੜ੍ਹਦੀ ਕਲਾ ਵਾਲੇ ਸਿੰਘਾਂ ਹੋਰ ਸੰਤ ਮਹਾਤਮਾ ਦਾ ਅਤੇ ਉਹਨਾਂ ਨੇ ਨਾਮ ਦਾ ਬਹੁਤ ਅਭਿਆਸ ਕੀਤਾ ਸੀ ਸਿਮਰਨ ਦੀਆਂ ਡੂੰਘੀਆਂ ਧਾਰੀਆਂ ਲਾਈਆਂ ਸੀ ਅਤੇ ਲਾਉਂਦੇ ਵੀ ਸੀ ਅਤੇ ਹੋਰ ਵੀ ਸਾਡੇ ਵਰਗੇ ਸਿੰਘ ਜਿਹੜੇ ਅਣਜਾਣ ਸੀ ਉਹਨਾਂ ਦੇ ਸੰਗਤ 'ਚ ਆ ਕੇ ਬੜਾ ਅਸਰ ਪੈਂਦਾ ਸੀ
ਉਦੋਂ ਅਸੀਂ ਆਪ ਹੀ ਕਰਦੇ ਹੁੰਦੇ ਸੀ ਕਿ ਉਹਨਾਂ ਨੂੰ ਲੈ ਆਓ ਕਿ ਬੰਦੇ ਥੋੜ੍ਹੇ ਨਾਮ ਤੋਂ ਬਾਣੀ ਤੋਂ ਟੁੱਟੇ ਆ, ਉਹ ਜਦੋਂ ਆ ਜਾਣਗੇ ਵਿੱਚ ਦੁਬਾਰਾ ਜੁੜ ਜਾਂਦੇ ਆ। ਜਿੱਦਾਂ ਇੱਕ ਨਹੀਂ ਆਪਾਂ ਬੈਟਰੀ ਚਾਰਜ ਕਰਨੀ ਹੁੰਦੀ ਹੈ ਕਿ ਬੈਟਰੀ ਇੱਕ ਵਾਰ ਸੰਘਰਸ਼ ਜਾਂਦੇ ਜਾਂਦੇ ਆ। ਸਾਡਾ ਤਾਂ ਇਸ ਤਰ੍ਹਾਂ ਸੀ ਕਿ ਸਦਾ ਦੁਸ਼ਮਣ ਵਾਲੇ ਹੀ ਦੇਖੀ ਜਾਣਾ, ਉਹਨਾਂ ਨਾਲ ਜੂਝੀ ਜਾਣਾ, ਇੱਕ ਸ਼ਹੀਦ ਹੋ ਗਿਆ ਅਗਲਾ ਆ ਗਿਆ। ਕਈ ਵਾਰ ਜਾਣੀ ਕਿ ਜਿਹੜੇ ਸਾਡੀ ਅਸਲ ਜੜ ਆ ਗੁਰੂ ਗੁਰਬਾਣੀ ਉਹ ਤੋਂ ਵਿਛੜ ਜਾਈਦਾ ਸੀ। ਫਿਰ ਇਹ ਸਿੰਘਾਂ ਦੀ ਸਾਡੀ ਜ਼ਰੂਰਤ ਹੁੰਦੀ ਸੀ ਕਿ ਇੱਕ ਤਰ੍ਹਾਂ ਦੀ ਬੈਟਰੀ ਚਾਰਜ ਵਾਲੀ ਗੱਲ ਹੁੰਦੀ ਸੀ ਕਿ ਜਦੋਂ ਇਹ ਆਉਂਦੇ ਸੀ ਉਹ ਦੁਬਾਰਾ ਜਿਹੜੀ ਅਸਲ ਜੋ ਅੰਦਰ ਦੀ ਕਮਾਈ ਆ ਅਸਲ ਉਹ ਦੁਬਾਰਾ ਚਾਰਜ ਹੋ ਜਾਂਦੀ ਸੀ। ਸਾਰੇ ਹੀ ਸਿੰਘ ਜਿੰਨੇ ਵੀ ਜਥਿਆਂ ਵਾਲੇ ਸਦਾ ਇਹਨਾਂ ਨੂੰ ਉਡੀਕਦੇ ਰਹਿੰਦੇ ਸੀ। ਜਦੋਂ ਲਿਆਉਂਦੇ ਸੀ ਅਗਲਾ ਫਿਰ ਲੜਾਈ ਕਰਕੇ ਹੀ ਲੈ ਕੇ ਜਾਂਦਾ ਸੀ। ਜੇ ਕਿਸੇ ਪਿੰਡ ਛੱਡ ਦਿੰਦੇ ਸੀ, ਪਿੰਡ ਵਾਲੀ ਸੰਗਤ ਇਹਨਾਂ ਨੂੰ ਆਉਣ ਨਹੀਂ ਸੀ ਦਿੰਦੇ, ਉਸ ਪਿੰਡ ਦੇ ਹੀ ਹੋ ਜਾਂਦੇ ਸੀ। ਕਿਰਤ ਕਰਨ ਲੱਗ ਪੈਂਦੇ ਸੀ, ਨਾਮ ਸਿਮਰਨ, ਨਾਮ ਅਭਿਆਸ, ਸੰਥਿਆ, ਗਤਕਾ, ਜਾਣੀ ਕਿ ਉਹਨਾਂ ਦਾ ਜੀਵਨ ਹੀ ਇਹੋ ਜਿਹਾ ਸੀਗਾ ਕਿ ਸਾਰੇ ਅਸਰ ਪੈਂਦਾ ਸੀ। ਅਤੇ ਫਿਰ ਅਖੀਰ ਤੱਕ ਦੇਖੋ ਉਹਨਾਂ ਨੇ ਉਹ ਪਰਖ ਨਗਾਈ ਜਦੋਂ ਉਹ ਅਰੈਸਟ ਹੋਏ ਆ, ਉਹ ਕਿਹੋ ਜਿਹੀਆਂ ਪਰਖਾਂ ਆਈਆਂ ਉਹਨਾਂ ਨੇ, ਬਿਲਕੁਲ ਜੋ ਅਕਾਲੀਆਂ ਦਾ ਕਰੈਕਟਰ ਆ ਉਹ ਦਿਖਾਇਆ, ਉਹ ਜਿਉਂ ਦਿੱਤਾ ਜੋ ਇਤਿਹਾਸ 'ਚ ਵੀ ਹਰ ਰੋਜ਼ ਅਰਦਾਸ 'ਚ ਪੜ੍ਹਦੇ ਹਾਂ, ਜ਼ਿਕਰ ਕਰਦੇ ਹਾਂ ਜਿਹਨਾਂ ਸਿੰਘਾਂ ਦਾ ਕਿੱਦਾਂ ਕਿੱਦਾਂ ਸ਼ਹੀਦ ਹੋਏ, ਉਹ ਸਾਰਾ ਕੁਛ ਹੀ ਇਹਨਾਂ 'ਤੇ ਵਾਪਰਿਆ, ਉਹ ਸਾਰਾ ਕੁਛ ਹੀ ਇਹਨਾਂ ਨੇ ਹੰਢਾ ਦਿੱਤਾ। ਇਸੇ ਤਰ੍ਹਾਂ ਆਪਣੀ ਇਸ ਇਲਾਕੇ ਦੇ ਜ਼ਿਕਰ ਹੋਇਆ ਸੀ ਭਾਈ ਦੁਰਗਾ ਸਿੰਘ, ਤੁਸੀਂ ਦੇਖੋ ਕਿ ਉਹਨਾਂ ਨੂੰ ਦੋ ਜੀਪਾਂ 'ਚ ਬੰਨ ਕੇ ਪਾੜ ਦਿੱਤਾ ਗਿਆ ਹਨ, ਅਤੇ ਉਹਨਾਂ ਨੇ ਸੀ ਨਹੀਂ ਕੀਤੀ। ਕੋਈ ਬੰਦਾ ਆਪਣੇ ਹੱਥ ਨਾ ਇਹੋ ਜਿਹਾ ਕਰ ਸਕਦਾ ਹੈ। ਇਹ ਗੁਰੂ ਦੀ ਬਖਸ਼ਿਸ਼ ਸੀ, ਜਿਹਤੇ ਗੁਰੂ ਦੀ ਬਖਸ਼ਿਸ਼ ਆ, ਉਹੀ ਇਹਨਾਂ ਬੁੱਚੜਖਾਨਿਆਂ 'ਚ ਅਡੋਲ ਰਹਿੰਦਾ ਸੀ। ਅਤੇ ਇਹ ਇਹੋ ਜਿਹੇ ਸਿੰਘ ਸੀ, ਅਤੇ ਇਹ ਸਾਡੇ 'ਤੇ ਇੱਕ ਬਖਸ਼ਿਸ਼ ਸੀਗੀ। ਅਤੇ ਹੁਣ ਵੀ ਸਾਨੂੰ ਜਦੋਂ ਅਸੀਂ ਉਹਨਾਂ ਦੇ ਇੱਥੇ ਪਰਿਵਾਰ 'ਚ ਇਸ ਨਗਰ 'ਚ ਖੜ੍ਹੇ ਹਾਂ, ਆਪਾਂ ਗੱਲ ਹੋਈ ਕਿ ਇਕੱਠ ਬਹੁਤ ਘੱਟ ਆ, ਠੀਕ ਆ ਇਕੱਠ ਜ਼ਿਆਦਾ ਹੋਣੇ ਚਾਹੀਦੇ ਆ, ਹੋ ਜਾਣ ਚੰਗੀ ਗੱਲ ਆ, ਪਰ ਸਦਾ ਇਕੱਠਾਂ 'ਤੇ ਨਹੀਂ ਚੱਲਦਾ ਹੁੰਦਾ। ਖਾਲਸਾ ਦਾ ਇਕੱਠ ਨਾ ਕੋਈ ਬਹੁਤਾ ਮਹਿਨਾ ਨਹੀਂ, ਖਾਲਸਾ ਕਦੀ ਵੀ ਭੀੜਾਂ 'ਚ ਨਹੀਂ ਹੁੰਦਾ, ਨਾ ਭੀੜਾਂ ਨੇ ਕਦੀ ਕੁਛ ਕੀਤਾ। ਜਿਹੋ ਜਿਹਾ ਇਹ ਸਿੰਘ ਸੀ ਅਸਲ ਗੁਰੂ ਖਾਲਸਾ ਪੰਥ ਵਾਲੇ ਸਿੰਘ, ਅਸਲ ਅਕਾਲੀ, ਇਹਨਾਂ ਨੂੰ ਇਹ ਇਕੱਠਾਂ ਦੇ ਮਥਾਜ ਨਹੀਂ ਹੈ। ਇਹ ਹਰ ਸਮੇਂ ਵਿੱਚ ਆਉਂਦੇ ਆ, ਉਹ ਸਮੇਂ ਦੀ ਜਾਣੀ ਕਿ ਗਵਾਹੀ ਭਰਦੇ ਅਸਲ ਖਾਲਸੇ ਦੀ। ਕਰੈਕਟਰ ਦੀ ਜੋ ਕਿਰਦਾਰ ਹੁੰਦਾ ਨਾ, ਇਹਨਾਂ ਨੇ ਜਿਉਂ ਕੇ ਦਿਖਾਉਣਾ ਹੁੰਦਾ, ਅਤੇ ਜੋ ਲੋੜ ਪਵੇ ਆਪਣੇ ਸਰੀਰ 'ਤੇ ਸਾਰਾ ਤਸ਼ੱਦਾ ਚੱਲ ਕੇ ਸ਼ਹਾਦਤ ਦੇਣੀ ਹੁੰਦੀ ਹੈ, ਤਾਂ ਜੋ ਸੱਚ ਆ ਗੁਰਬਾਣੀ ਦਾ, ਗੁਰਬਾਣੀ ਦੇ ਰਾਹ ਦਾ, ਉਹ ਦੁਨੀਆ 'ਚ ਦੱਸਣਾ ਹੁੰਦਾ। ਬਹੁਤੀ ਵਾਰੇ ਬਹੁਤੇ ਮਸ਼ਹੂਰ ਵੀ ਨਹੀਂ ਹੁੰਦੇ, ਹੋਰ ਮਸ਼ਹੂਰ ਹੋਰ ਹੀ ਹੋ ਜਾਂਦੇ ਜਿਨ੍ਹਾਂ ਦਾ ਕੋਈ ਬਹੁਤਾ ਗੱਲ ਵੀ ਨਹੀਂ ਹੁੰਦੀ। ਕਈ ਤਾਂ ਉਸ ਵੇਲੇ ਇਹੋ ਜਿਹੇ ਵੀ ਸੀ ਜਿਹੜੇ ਉਸ ਵਕਤ ਆਪਣੀ ਆਪ ਹੀ ਮਸ਼ਹੂਰੀ ਕਰ ਲੈਂਦੇ ਸੀ, ਉਹਨਾਂ ਦੇ ਅੱਜ ਵੀ ਕਈਆਂ ਦੇ ਬੜੇ ਨਾਮ ਹੀ। ਇਹਨਾਂ ਨੂੰ ਹੋ ਸਕਦਾ ਬਹੁਤੇ ਨਾ ਜਾਣਦੇ ਹੋਣ, ਪਰ ਜੋ ਅਸਲ ਮੁੱਲ ਆ, ਜੋ ਅਸਲ ਜਿੱਥੇ ਪਰਖਿਆ ਜਾਣਾ, ਉਹ ਗੁਰੂ ਦਾ ਦਰਬਾਰ ਆ, ਉਹ ਅੱਗੇ ਦੀ ਗੱਲ ਆ। ਉੱਥੇ ਇਹ ਦੁਨੀਆ ਦੇ ਇਕੱਠ, ਇਹਨਾਂ ਦੇ ਮੁੱਲ, ਇੱਥੇ ਕਿਹੜੇ ਦਰਜੇ ਆ, ਕਿਹੜੇ ਕੀ ਆ, ਕੋਈ ਬਹੁਤਾ ਮਹਿਨਾ ਨਹੀਂ। ਅਤੇ ਜਿਹੜੇ ਇਹਨਾਂ ਸਿੰਘਾਂ ਦੀ ਸ਼ਹਾਦਤਾਂ ਸੰਘਰਸ਼, ਉਹ ਹੁਣ ਉਸ ਅਗਲੇ ਕਰਕੇ ਆ, ਗੁਰੂ ਕਰਕੇ ਆ, ਪੰਥ ਕਰਕੇ ਆ, ਇਸ ਕਰਕੇ ਨਹੀਂ ਕਿ ਇੱਥੇ ਉਹਨਾਂ ਨੇ ਕੋਈ ਦਰਜਾ ਲੈਣਾ ਸੀ, ਜਾਂ ਬਹੁਤ ਕੋਈ ਲੀਡਰ ਬਣਨਾ ਸੀ, ਜਾਂ ਉਹਨਾਂ ਨੇ ਕੋਈ ਅਹੁਦੇ ਲੈਣੇ ਸੀ, ਕੁਰਸੀਆਂ ਲੈਣੀਆਂ ਸੀ, ਜਾਂ ਉਹ ਚਾਹੁੰਦੇ ਸੀ ਸਾਡੇ ਪਿੱਛੇ ਕੋਈ ਬਹੁਤ ਐਡਾ ਸਾਡਾ ਕੋਈ ਮੇਲੇ ਲੱਗਣ। ਉਹ ਤਾਂ ਆਈ ਉਹਨਾਂ ਦੀ ਬਖਸ਼ਿਸ਼ ਨਾਲ ਸੀ, ਜੋ ਸੰਤ ਜਰਨੈਲ ਸਿੰਘ ਭਿੰਡਰਾਂ ਹੋਣਾ ਨਾਲ ਜਿਹੜੇ ਸਿੰਘ ਸੀ, ਜਿਹੜੇ ਉੱਥੇ ਜੂਝੇ ਸ਼ਹੀਦ ਹੋਏ, ਜਾਂ ਜਿਹੜੇ ਉਹਨਾਂ ਦਾ ਸਾਥ ਮਾਣਿਆ ਬਾਅਦ 'ਚ ਉਹਨਾਂ ਰਾਹ 'ਤੇ ਚੱਲੇ, ਉਹਨਾਂ ਉਹ ਤਾਂ ਗੁਰੂ ਵੱਲੋਂ ਭੇਜੇ ਹੋਏ ਪੁਰਾਤਨ ਸ਼ਹੀਦ ਹੀ ਸੀ, ਉਹ ਬਖਸ਼ਿਸ਼ ਨਾ ਆਏ ਸੀ, ਉਹ ਕਿਸੇ ਦੇ ਮੁਤਾਜ ਨਹੀਂ, ਕਿਸੇ ਤਖ਼ਤ ਦੇ ਮੁਤਾਜ ਨਹੀਂ। ਅਤੇ ਜੋ ਅਸੀਂ ਗੱਲ ਕਰਦੇ ਹਾਂ ਖਾਲਿਸਤਾਨ ਦੀ, ਜਿਹਨੂੰ ਅਸੀਂ ਜੋ ਇਹ ਸੰਘਰਸ਼ ਅਸੀਂ ਲੜਿਆ, ਸ਼ਹਾਦਤਾਂ ਪਾਈਆਂ, ਉਹਨੂੰ ਅਸੀਂ ਖਾਲਿਸਤਾਨ ਦੇ ਨਾਂ ਨਾਲ ਯਾਦ ਕਰਦੇ ਹਾਂ, ਪਰ ਇਹ ਸੰਘਰਸ਼ ਤਾਂ ਸ਼ੁਰੂ ਤੋਂ ਆ, ਜਦੋਂ ਤੋਂ ਗੁਰੂ ਸਾਹਿਬ ਨੇ ਪਹਿਲੇ ਪਾਤਸ਼ਾਹ ਤੋਂ ਉਦੋਂ ਤੋਂ ਹੀ ਸ਼ੁਰੂ ਆ, ਕਿ ਜਿਹੜਾ ਬੇਗਮਪੁਰੇ ਵਰਗੇ ਸਮਾਜ ਲਈ, ਹਲੇਮੀ ਰਾਜ ਲਈ, ਸਰਬੱਤ ਦੇ ਭਲੇ ਵਾਲੇ ਰਾਜ ਲਈ
ਸਾਰਿਆਂ ਲਈ ਇੱਕ ਆਦਰਸ਼ ਇਨਸਾਫ ਸੱਚ ਵਾਲਾ ਰਾਜ ਜਿੱਥੇ ਕੋਈ ਵਿਤਕਰਾ ਨਾ ਹੋਵੇ। ਜੁਰਮਾਨਿਆਂ ਦੇ ਖਿਲਾਫ ਲੜਨ ਲਈ, ਨਿਤਾਣੇ ਗਰੀਬਾਂ ਦਾ ਹੱਥ ਫੜਨ ਲਈ, ਇਹ ਜਿਹੜਾ ਰਾਹ ਆ, ਰਾਜ ਆ, ਸੰਘਰਸ਼ ਆ, ਪਹਿਲਾਂ ਤੋਂ ਹੀ ਆ। ਇਹ ਕੋਈ ਅਸੀਂ ਸ਼ੁਰੂ ਨਹੀਂ ਕੀਤਾ, ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਤਾਂ ਅਕਾਲ ਤਖ਼ਤ 'ਤੇ ਖੜ ਕੇ ਜੂਨ 84 'ਚ ਤਾਂ ਉਦੋਂ ਦਰੜਾਇਆ ਹੀ ਆ, ਮੋਹਰ ਹੀ ਲਾਈ ਆ। ਅਤੇ ਅਸੀਂ ਉਸ ਰਾਹ 'ਤੇ ਚੱਲ ਕੇ ਅੱਗੇ ਸ਼ਹਾਦਤਾਂ ਪਾਈਆਂ, ਅਤੇ ਉਹ ਰਾਹ ਹੁਣ ਵੀ ਚੱਲ ਰਿਹਾ, ਅਤੇ ਉਹ ਉਸੇ ਤਰ੍ਹਾਂ ਹੀ ਆ, ਉਹ ਸਾਰਾ ਕੁਛ ਹੀ ਉਸ ਤਰ੍ਹਾਂ ਹੀ ਆ। ਗੁਰੂ ਵੀ ਉੱਥੇ ਹੀ ਆ, ਸਾਰੀ ਕਲ ਜੋ ਕੁਛ ਆ ਭਾਣੇ 'ਚ ਹੀ ਹੋ ਰਿਹਾ ਆ, ਭਾਣੇ ਤੋਂ ਕੁਛ ਵੀ ਬਾਹਰ ਨਹੀਂ ਗਾ। ਇਹ ਸੰਘਰਸ਼ ਕੋਈ ਖਤਮ ਨਹੀਂ ਹੋਇਆ, ਉਸੇ ਤਰ੍ਹਾਂ ਚੱਲ ਰਿਹਾ। ਉਦੋਂ ਹਥਿਆਰਬੰਦ ਸੰਘਰਸ਼ ਦੀ ਜ਼ਰੂਰਤ ਸੀ, ਉਦੋਂ ਗੋਲੀ ਦੀ ਗੱਲਬਾਤ ਸੀ, ਹੁਣ ਅਮਲਾਂ ਦੀ, ਵਿਚਾਰਾਂ ਦੀ, ਇਹਦੀ ਜ਼ਰੂਰਤ ਆ। ਉਹ ਗੱਲ ਹੋ ਰਹੀ ਆ ਅਤੇ ਸਾਨੂੰ ਉਹ 'ਤੇ ਖੜ੍ਹਨਾ ਚਾਹੀਦਾ ਆ। ਅਤੇ ਭਾਈ ਗੁਰਦੇਵ ਸਿੰਘ ਹੁਣਾਂ ਤੋਂ ਪ੍ਰੇਰਨਾ ਲੈ ਕੇ, ਇਹਨਾਂ ਤੋਂ ਅਸੀਂ ਉਦੋਂ ਵੀ ਪ੍ਰੇਰਨਾ ਲੈਂਦੇ ਹੁੰਦੇ ਸੀ, ਤਾਂ ਹੀ ਉਹਨਾਂ ਨੂੰ ਲੈ ਕੇ ਆਉਂਦੇ ਹੁੰਦੇ ਸੀ, ਬੜਾ ਅਸਰ ਪੈਂਦਾ ਹੁੰਦਾ ਸੀ। ਇਹ ਸਾਰਿਆਂ ਨੂੰ ਅੱਜ ਵੀ ਉੱਥੇ ਹੀ ਖੜ੍ਹਨਾ ਚਾਹੀਦਾ ਕਿ ਭਾਈ ਅਸਲ ਗੱਲ ਗੁਰੂ ਵਾਲੇ ਬਣਨ 'ਚ ਆ, ਗੁਰੂ ਵੱਲ ਨੂੰ ਮੁੜਨ 'ਚ ਆ, ਆਪਣੇ ਅੰਦਰ ਵੱਲ ਨੂੰ ਮੁੜਨ 'ਚ ਆ, ਆਪਣੀਆਂ ਜੜ੍ਹਾਂ ਵੱਲ ਨੂੰ ਜਾਣ 'ਚ ਆ, ਆਪਣੀ ਪਰੰਪਰਾ ਵੱਲ ਨੂੰ। ਜਿਹੜਾ ਰਾਜ ਆ, ਜਿਹਨੂੰ ਅਸੀਂ ਖਾਲਿਸਤਾਨ ਕਹਿੰਦੇ, ਇਹਨਾਂ ਸਮਿਆਂ 'ਚ ਜੋ ਆਦਰਸ਼ ਰਾਜ ਨੂੰ, ਉਹ ਗੁਰੂ ਨੇ ਦੇਣਾ ਆ, ਅਕਾਲ ਪੁਰਖ ਨੇ ਦੇਣਾ ਆ, ਉਹਦੀ ਕਿਰਪਾ ਨਾਲ ਦੇਣਾ ਆ। ਪਹਿਲਾਂ ਵੀ ਜਦੋਂ ਵੀ ਸਿੱਖਾਂ ਨੂੰ ਰਾਜ ਮਿਲਿਆ, ਗੁਰੂ ਨੇ ਕਿਰਪਾ ਕੀਤੀ ਆ। ਉਹ ਅਸੀਂ ਕਿਤੇ ਆਪਣੇ ਜ਼ੋਰ ਚਲਾਕੀ ਨਾਲ ਨਹੀਂ ਲੈ ਲੈਣਾ, ਨਾ ਅਸੀਂ ਕਿਸੇ ਤਖ਼ਤ ਤੋਂ ਮੰਗਣਾ ਆ, ਅਸੀਂ ਕਿਸੇ ਤਖ਼ਤ ਦੇ ਮੁਤਾਜ ਨਹੀਂ। ਸਾਨੂੰ ਰਾਜ ਅਕਾਲ ਪੁਰਖ ਨੇ, ਪਾਤਸ਼ਾਹੀ ਦਿੱਤੀ ਹੋਈ ਆ, ਮੀਰੀ ਦੀ ਵੀ ਅਤੇ ਪੀਰੀ ਦੀ ਵੀ। ਗੱਲ ਇੰਨੀ ਹੀ ਕਹਾ ਕਿ ਅਸੀਂ ਉਹਦੇ ਲਾਇਕ ਹੋਈਏ, ਅਸੀਂ ਉਹੋ ਜਿਹੇ ਖਾਲਸੇ ਬਣੀਏ, ਅਸੀਂ ਉਹੋ ਜਿਹੇ ਸਾਡੇ ਕਿਰਦਾਰ ਹੋਣ। ਅਸੀਂ ਸੰਤਾਂ ਦੀ ਗੱਲ ਕਰਦੇ ਹਾਂ, ਉਹਨਾਂ ਪਿੱਛੇ ਕਿੱਡੇ ਡੂੰਘਾ ਸਿਮਰਨ ਅਤੇ ਨਾਮ ਦੀ ਵਾਦੀ ਪਈ ਸੀ, ਉਹ ਕਿਸੇ ਨੂੰ ਪਤਾ ਆ? ਭਾਈ ਗੁਰਦੇਵ ਸਿੰਘ ਦੀ ਗੱਲ ਕਰਦੇ ਹਾਂ, ਭਾਈ ਗੁਰਦੇਵ ਸਿੰਘ ਹੁਣਾਂ ਨੂੰ ਅਸੀਂ ਸਾਰੇ ਜਿਹੜੇ ਸਭ ਤੋਂ ਉਸ ਵੇਲੇ ਦੇ ਪ੍ਰਮੁੱਖ ਖਾੜਕੂ ਸੀ, ਉਹ ਉਡੀਕਦੇ ਹੁੰਦੇ ਸੀ ਕਿ ਸਾਡੇ 'ਚ ਆਉਣਗੇ ਅਤੇ ਸਾਨੂੰ ਇੱਕ ਤਾਕਤ ਬਖਸ਼ਣਗੇ ਗੁਰਬਾਣੀ ਦੇ ਰਾਹੀਂ। ਸਾਡੀ ਸਾਰੀ ਤਾਕਤ ਗੁਰਬਾਣੀ 'ਚ ਆ, ਇਸ ਪਰੰਪਰਾ 'ਚ ਆ, ਗੁਰੂ ਦੇ ਨਾਲ ਲੱਗ ਕੇ ਲੱਗਣ 'ਚ ਆ, ਆਪਣੀ ਹਉਮੈ ਆਪਣੇ ਧੜਿਆਂ 'ਚ ਨਹੀਂ ਗਾ ਹੈ। ਸਾਨੂੰ ਰਾਜ ਵੀ ਉਦੋਂ ਮਿਲਣੇ ਜਦ ਸਾਡੇ ਕਿਰਦਾਰ ਉਹੋ ਜਿਹੇ ਹੋ ਗਏ ਖਾਲਸੇ ਵਾਲੇ। ਰਾਜ ਸਾਨੂੰ ਕੋਈ ਵੀ ਨਹੀਂ ਰੋਕ ਸਕਦਾ, ਇਹਦਾ ਜਦੋਂ ਤੋਰਿਆ ਹੀ ਅਕਾਲ ਪੁਰਖ ਦਾ, ਗੁਰੂ ਦਾ, ਇਹਨੂੰ ਕੌਣ ਰੋਕ ਸਕਦਾ ਹੈ? ਤੁਸੀਂ ਅੱਜ ਦੇਖੋ ਅੱਜ ਕੀ ਹੋ ਰਿਹਾ ਆ। ਅੱਜ ਇਸ ਸਰਕਾਰ ਨੇ ਇਹ ਦੇਖਦਿਆਂ ਹੋਇਆਂ ਕਿ ਸਿੱਖਾਂ ਦੀ ਸ਼ਾਨ, ਸਿੱਖਾਂ ਦੀ ਸਮਰੱਥਾ ਸਾਰੀ ਦੁਨੀਆ 'ਚ ਬਹੁਤ ਵੱਧ ਗਈ ਆ। ਪਿਛਲੇ ਸਮਿਆਂ 'ਚ ਆਫਤਾਂ ਦੌਰਾਨ, ਕੋਵਿਡ ਦੌਰਾਨ, ਕਿਸਾਨ ਮੋਰਚੇ ਰਾਹੀਂ ਸਿੱਖਾਂ ਦੀ ਜੋ ਅਸਲ ਸ਼ਾਨ, ਅਸਲ ਕਰੈਕਟਰ ਦੁਨੀਆ ਸਾਹਮਣੇ ਆ ਰਿਹਾ ਸੀ। ਇਸ ਸਰਕਾਰ ਨੂੰ ਉਹ ਬਿਲਕੁਲ ਨਹੀਂ ਸੀ ਪਾਉਂਦਾ। ਇਹਨਾਂ ਨੇ ਪਹਿਲਾਂ ਸਮੁੱਚੇ ਰੂਪ 'ਚ ਸਿੱਖਾਂ 'ਤੇ ਇੱਕ ਹਮਲਾ ਕੀਤਾ ਸਾਲ ਦੇ ਸ਼ੁਰੂ 'ਚ, ਸਿੱਖਾਂ ਨੂੰ ਜੇਲ੍ਹੀ ਟਕਿਆ, ਸਿੱਖਾਂ ਨੂੰ ਸੋਸ਼ਲ ਮੀਡੀਆ 'ਤੇ, ਮੀਡੀਆ 'ਚ ਬਦਨਾਮ ਕੀਤਾ। ਉਸ ਤੋਂ ਬਾਅਦ ਹੁਣ ਦੇਖੋ ਕਿ ਉਸ ਤੋਂ ਬਾਅਦ ਇਹਨਾਂ ਨੇ ਸਾਰੇ ਦੇਸ਼ਾਂ 'ਚ ਜਾ ਕੇ ਥਾਂ ਥਾਂ 'ਤੇ ਸਿੱਖਾਂ ਦੇ ਕਤਲ ਕੀਤੇ, ਜਿਹੜੇ ਆਜ਼ਾਦੀ ਵਾਲੇ ਸੀ, ਜਿਹੜੇ ਖਾਲਿਸਤਾਨ ਵਾਲੇ ਸੀ। ਅਤੇ ਹੁਣ ਕੀ ਕਰ ਰਿਹਾ? ਹੁਣ ਉਹਨਾਂ ਨੇ ਇਹ ਕਰ ਰਿਹਾ ਕਿ ਸਿੱਖ ਖਾਲਿਸਤਾਨ ਨੂੰ ਅਤੇ ਖਾਲਸੇ ਨੂੰ ਸਿੱਖਾਂ ਤੋਂ ਲਹਿਦਾ ਕਰਕੇ ਸਾਰੀ ਦੁਨੀਆ 'ਚ ਇੱਕ ਤਰੀਕੇ ਨਾਲ ਬਦਨਾਮ ਕੀਤਾ ਜਾਵੇ ਅਤੇ ਉਹ 'ਤੇ ਅਟੈਕ ਕਰਕੇ ਖਤਮ ਕੀਤਾ ਜਾਵੇ, ਅਤੇ ਉਹਦੇ ਨਾਲ ਜਿੰਨਾ ਵੀ ਦੇਸ਼ ਦਾ ਹਿੰਦੂ ਸਮਾਜ ਨੂੰ ਇਕੱਠਾ ਕੀਤਾ ਜਾਵੇ ਅਤੇ ਇਹ ਵੋਟਾਂ 'ਚ ਵੀ ਵਰਤਿਆ ਜਾਵੇ, ਇੱਥੇ ਸਾਡੇ 'ਤੇ ਇੱਕ ਮਾਰੂ ਹਮਲਾ ਕੀਤਾ ਜਾਵੇ, ਇਹ ਉਹ ਕਰ ਰਹੇ। ਇਸ ਹੀ ਕਰਕੇ ਉਹ ਸਾਨੂੰ ਗੈਂਗਸਟਰਿਜ਼ਮ ਨਾਲ ਜੋੜ ਰਹੇ ਆ, ਨਸ਼ਿਆਂ ਨਾਲ ਜੋੜ ਰਿਹਾ, ਜਦਕਿ ਖਾਲਿਸਤਾਨ ਦਾ ਖਾੜਕੂ ਸੰਘਰਸ਼ ਦਾ ਕਿਸੇ ਨਸ਼ੇ ਤਾਂ ਕਿਸੇ ਗੈਂਗਸਟਰਵਾਦ ਦਾ ਕੋਈ ਵੀ ਸੰਬੰਧ ਨਹੀਂ। ਨਾ ਸਾਡਾ ਅਸੂਲ, ਨਾ ਸਵਾਦ, ਨਾ ਸਾਡਾ ਸਰਬਤ ਦੇ ਭਲੇ ਵਾਲਾ, ਸਾਰਿਆਂ ਨੂੰ ਨਾਲ ਲੈਣ ਵਾਲਾ ਆ, ਇਨਸਾਫ ਲਈ, ਜ਼ੁਲਮ ਦੇ ਖਿਲਾਫ ਲੜਨ ਨੂੰ, ਇੱਥੇ ਆਪਸ ਮੈਂ ਲਈ ਕਾਹਦੀ ਲੜਾਈ? ਇਹ ਸਰਕਾਰ ਇਹ ਕਰ ਰਹੀ ਹੈ। ਇਸੇ ਤਰ੍ਹਾਂ ਸੋਸ਼ਲ ਮੀਡੀਆ 'ਤੇ ਪੂਰਾ ਉਹਨਾਂ ਨੇ ਜ਼ੋਰ ਲਾਇਆ ਕਿ ਸਿੱਖ ਆਪਸ ਵਿੱਚ ਲੜਨ, ਕਈ ਤਰੀਕੇ ਦੇ ਆਪਣੀਆਂ ਆਈਡੈਂਟੀਆਂ ਬਣਾ ਬਣਾ ਕੇ ਸਿੱਖਾਂ ਦੇ ਆਪ ਵਿੱਚ ਲੜਾ ਰਹੇ ਆ। ਉਹ ਤੋਂ ਸਾਨੂੰ ਸੁਚੇਤ ਹੋਣਾ ਚਾਹੀਦਾ। ਅਤੇ ਜਿਹੜੀ ਇਹ ਗੱਲ ਕਰਦੇ ਆ ਕਿ ਇਹਨਾਂ ਨੂੰ ਭੁਲੇਖਾ ਆ ਕਿ ਖਾਲਿਸਤਾਨ ਨੂੰ ਸਿੱਖਾਂ ਤੋਂ ਲਹਿਦਾ ਕਰਕੇ ਅਸੀਂ ਉਹਨੂੰ ਹਿੱਟ ਕਰਕੇ ਮਾਰੂ ਹਮਲਾ ਕਰ ਦਾਂਗੇ ਸਿੱਖਾਂ 'ਤੇ, ਇਸ ਤਰ੍ਹਾਂ ਨਹੀਂ ਹੋਣਾ।
ਜਿਹੜਾ ਖਾਲਿਸਤਾਨ ਆ ਉਹ ਤਾਂ ਸਿੱਖਾਂ ਦੀ ਇੱਕ ਜਾਨ ਆ, ਜੀ ਆ, ਇੱਕ ਜਾਣੀ ਕਿ ਦਿਲ ਵਾਲੀ ਗੱਲ ਆ, ਉਹਨੂੰ ਤੁਸੀਂ ਕਿਵੇਂ ਕੱਢ ਲਓਗੇ? ਜਿੰਨੇ ਵੀ ਸਿੱਖ ਕਿਤੇ ਵੀ ਆ, ਭਾਵੇਂ ਉਹ ਜਿਹੜੇ ਤੁਹਾਡੇ ਨਾਲ ਵੀ ਆ, ਕੋਈ ਫੌਜਾਂ 'ਚ ਵੀ ਆ, ਕਿਸੇ ਪਾਰਟੀਆਂ 'ਚ, ਭਾਵੇਂ ਨੈਸ਼ਨਲ ਪਾਰਟੀਆਂ 'ਚ ਵੀ ਆ, ਉਹ ਵੀ ਕੋਈ ਵੀ ਸਿੱਖਾਂ ਦੇ ਰਾਜ ਤੋਂ ਮੁਨਕਰ ਨਹੀਂ ਗਾ। ਜਿਹੜਾ ਪਾਤਸ਼ਾਹੀ ਦਾਅਵੇ ਤੋਂ ਰਾਜ ਕਰੇਗਾ ਖਾਲਸਾ, ਉਹ ਸਾਰੇ ਹੀ ਅਸੀਂ ਇਹ ਅਰਦਾਸ ਕਰਦੇ ਹਾਂ ਹਰ ਰੋਜ਼। ਅਤੇ ਕੋਈ ਗੱਲ ਕਰੇ ਵਾਧਤਕਾਰਾਂ ਦੀ, ਕੋਈ ਸੈਲਫ ਡਿਟਰਮੀਨੇਸ਼ਨ ਦੀ, ਕੋਈ ਅੰਮ੍ਰਿਤਸਰ ਐਲਾਨਨਾਮੇ ਦੀ, ਕੋਈ ਖਾਲਸਾ, ਸਾਰੇ ਰਾਹ ਉੱਧਰ ਨੂੰ ਜਾਂਦੇ ਆ। ਇਹ ਇੱਕੋ ਹੀ ਆ ਸਿੱਖਾਂ ਦੇ ਮਨ ਵਿੱਚ ਜੋ ਰਾਜ ਆ, ਦਾਵਾ ਇਹ ਗੁਰੂ ਦੀ ਬਖਸ਼ਿਸ਼ ਆ, ਇਹਨੂੰ ਤੁਸੀਂ ਕਿੱਥੇ ਲਿਜਾ ਸਕਦੇ? ਅਤੇ ਖਾਲਸਾ, ਖਾਲਿਸਤਾਨ ਉਹਦਾ ਹੀ ਅੱਜ ਦੇ ਸਮੇਂ 'ਚ ਪ੍ਰਗਟਾ ਆ। ਇਸ ਕਰਕੇ ਸਾਨੂੰ ਇਸ ਚੀਜ਼ਾਂ ਤੋਂ ਸਾਵਧਾਨ ਹੋਣਾ ਚਾਹੀਦਾ, ਸਚੇਤ ਹੋਣਾ ਚਾਹੀਦਾ, ਆਪਣੇ ਆਪ ਨੂੰ ਉਹਦਾ ਤਕੜਿਆਂ ਕਰਨਾ ਚਾਹੀਦਾ। ਕੋਈ ਘਾਬਰ ਦੀ ਗੱਲ ਨਹੀਂ, ਬਾਕੀ ਸਦਾ ਸਾਨੂੰ ਆਪਣਾ ਪ੍ਰੇਰਨਾ ਗੁਰੂ ਵੱਲੋਂ ਲੈਣੀ ਚਾਹੀਦੀ ਨੇ, ਸ਼ਹੀਦਾਂ ਤੋਂ। ਅਤੇ ਤਰੀਕਾ ਜਿਹੜਾ ਸਾਡੇ ਇਕੱਠੇ ਹੋਣ ਦਾ ਆ, ਉਹ ਗੁਰੂ ਵਾਲਾ, ਅਤੇ ਗੁਰੂ ਦੀ ਹਜ਼ੂਰੀ 'ਚ ਪੰਜ ਸਿੰਘਾਂ ਦੀ ਅਗਵਾਈ 'ਚ ਗੁਰਮਤੇ ਰਾਹੀਂ ਅਸੀਂ ਇਕੱਠੇ ਹੋਣਾ ਹੁੰਦਾ ਆ, ਜਿੱਥੇ ਅਸੀਂ ਆਪਣੇ ਤੜੇ, ਆਪਣੀਆਂ ਮੈਂ ਪਾਰਟੀਆਂ ਬਾਹਰ ਛੱਡ ਕੇ ਆਈਏ। ਇਹੀ ਤਰੀਕਾ ਆ, ਇਹੀ ਸਾਨੂੰ ਅਪਣਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬਹੁਤ ਬਹੁਤ ਧੰਨਵਾਦ ਭਾਈ ਦਲਜੀਤ ਸਿੰਘ ਜੀ ਦਾ, ਜਿਨ੍ਹਾਂ ਨੇ ਆਪਣੀਆਂ ਜਿਹੜੀਆਂ ਪੁਰਾਣੀਆਂ ਯਾਦਾਂ ਸੀ ਭਾਈ ਗੁਰਦੇਵ ਸਿੰਘ ਜੀ ਉਸਮਾਨਵਾਲਾ ਸਾਹਿਬ ਨਾਲ, ਉਹ ਤਾਜ਼ੀਆਂ ਕੀਤੀਆਂ, ਸੰਗਤਾਂ ਦੇ ਨਾਲ ਸਾਂਝੀਆਂ ਕੀਤੀਆਂ।